लेकिन दोस्तों की हाल चाल, मेरा नाम संदीप, वेलकम टू माय चैनल। सो गाइस सारे थैंक यू वीडियोस नु लाइक कर रहे हो, चैनल सब्सक्राइब कर रहे हो, बढ़िया बढ़िया वीडियोस रिकमेंड कर रहे हो, इना प्यार ते इना सपोर्ट ले थैंक्स। सो इंजे सपोर्ट करते रहो, वीडियोस नु शेयर जरूर करो यार, ताड़ी सपोर्ट दी लोड है। सो प्लीज वीडियो नु शेयर करो ते चैनल सब्सक्राइब करो, जे ती नवे विजिटर हो जरूर चैनल सब्सक्राइब करो ते बेल आइकन नु दबाओ ताकि मेरी वीडियो सब तो पहले तक पहुंच सके। सो प्लीज यार सपोर्ट करो। जेडी अज दी वीडियो है जी, कॉमेडी स्टेज ड्रामा ते है जी, टोपी बेस्ट एवर रियल नॉन स्टॉप कॉमेडी। सो सारे ही लैजेंड इस ड्रामे विच है ते मैं यार वीडियो ते रिएक्शन देना बंदा ही बंदा है। मस्ताना, बब्बू बराल, अमनुल्ला खान, सोहेल अहमद, सो सारे लैजेंड ने कॉमेडी दे ते रिएक्शन ते बंदा ही है ते कॉमेडी कैंट होनी वाली है। ते चलो वीडियो वेखदे हां ते परफॉर्मेंस इंजॉय करते हैं, लेट स्टार्ट। मेरा भरा कबीर वाले ए सी हो गया, सारा कबीर ठंडा ठंडा हो गया। हीटर हो गया, सानू बिल बड़ा आता है, सामने बेइज्जत कर दे, बात कर लेंगे। सब तो पहले ना उस्ताद जी ने घर मिठाई दे के आओ, मिठाई मेरा नाम पलमा, मैं सारिया कटा दी ने कलमा। तू तो पिंड भी करा ली है, उस तरह बाटा दस ओन सीधा गलत इतो चल मां जलंधर मोतीचूर हाउस को गोल हुआ। एक मिनट उचा होगा लाल पढ़ ला, दसवीं च नौवीं की किताब की हो गया भाजी गुदा का वास्ता ने कदी खाधी नी मिठाई किवें है, हफ्ता हो गया मैं भी नहीं खाधी। कुड़ी कौन है? अच्छा इधर है ना, कबीर वाले तो एसी हो गए, पढ़ लिख के बंदा लग ही जाता है एसी, साडे वर्गे नूं लाओ मजा ता दे। कुकर ना बने कर, क्यों नी फिर कुकर खान ते दिल नहीं करता। अपना बेटा उन्हें मेरे लिए मुबारक नहीं, जाके जनेद नू अपनी नाल लिया सोनी बेटा, गल मठियाई दी नहीं गल आदाब दी, मठियाई दी केड़ी गल है, अज तू एक डब्बा लेके आई, कल उरे दो ही लै, वेले का पता तो नहीं ना होंगे, परसों तीन भी आ सकती, दुकान तो मुक चली है, चार आंदियां को देर लगती है। अब एडा ही शौक है तुम मठियाई का, काम ही सीख लो मठियाई का, लड्डू बनाया करो आप, जे पहले लड्डू बनाए हो तो चंगे बने। भाई तुम भी आप बनाने सन, तुम भी कारीगर से सुटी सी। ਮੈਂ ਵੀ ਉਹਨਾਂ ਦਿਨਾਂ ਚ
काम सीख लिया एडा मतलब है ऐसे तेरे हथों खराब हो नहीं अबे ने हथों बने है अबे पेठा भी बनाया सी उस्ताद जी चलो माफ करो मुंडिया मेरी बेइज्जती की थी ना बाहर महल्ले च ना दसी चल जाओ मेरा याद ही तुम पता नहीं अब भाई खलोते ने ना खलोते होंगे तो मैं मगर नहीं चले जाता औलाद अगे अगे जान दई है इधर मेरी औलाद पिछे पिछे ही आन दई असि चाहे पिछा कह दुनिया की औलाद अगे जान दी है सानू कहते पिछे असि कदों पिछे सानू अगे वेखना वे जाके उत्थे वेखो दादा सरकार दे उदे ही करना जेडी नवी देह खोलदी सब तो पहले ताडी औलाद अगे हुंदी है लाल भाई ए ते इना अगे हुंदा जे एक बार एक भाई फड़ गया ना मुंह ते चौल खान लग पिया अब भाई ओने भी ना चगे दे विच पुला पवा ले बाद कहंदा हाय मेरा ढिड सड़ गया हां फिर बाद च मेरे मेदे च बुलबुले निकलन लग गए अब जी छेदी छेदी पढ़ा दा कोई टाइम नहीं है ओए चुका था खोती स्कूल ਕਿਹੜਾ ਸਕੂਲ ਹੈ ਕੋਤੀ ਤੇ ਤੂੰ ਫਕਰ ਕਰਿਆ ਕਰ ਕੋ ਤੇਰੇ ਨਾਮ ਦਾ ਵੀ ਸਕੂਲ ਖੁੱਲੇ ਤੁਸੀਂ ਕਿਉਂ ਮੈਂ ਕਿਹਾ ਬਾਹਰ ਬੈਠੇ ਹੋ ਅੱਜ ਅੰਦਰ ਗਿਆ ਕੋਈ ਉਹ ਨਹੀਂ ਪਾ ਜਾ ਕੇ ਅੰਦਰ ਜਾ ਕੇ ਆਪਣੇ ਜੀ ਗਿਣਨਾ ਪਹਿਲੇ घर बड़ी पुरानी साइकिल पई हां गल तेने लगना इन्हें अपना आपा दे के होंडा ले लिया किन्नी पूरी की अंदर जाके बैठे ही मैं पिछो तराना लाता गल करो देखना देखण दिया कि बाप किन्ना बिस्त हो सकती आवारा औलाद करो मैं 40 मील पैदल फैला रोज हां जी मैं तो लोगों ने कहा तू तू डायवो होगा डायवो हां जी हां एक बुरकी च 40 मील कर दे ओए सबक सुनाओ भाई पढ़ाओ ते तमीज ना लगी हो सबक सुनाओ ਭਾਈ ਸਬਰ ਦੇ ਸੁਣਾਉਂਦੇ ਮਰਦੇ ਰਹੀਦਾ ਅੱਜ ਤੁਸੀਂ ਆਪਣੀ ਸੁਣਾਓ ਕੀ ਹਾਲ ਸੁਣ ਲਓ ਜੀ ਆਪਣੀ ਮੈਂ ਕੀ ਸੁਣਾਵਾਂ ਆਪਣਾ ਕੋ ਮੇਰਾ ਕੰਮ ਚੰਗਾ ਹੈ ਉਹ ਇਧਰ ਤੇ ਜਿਹੜਾ ਕੀਤਾ ਕੀਤਾ ਇਧਰ ਤੇ ਹੱਥ ਹੀ ਮੁਕਾ ਦੇ ਸ਼ੁਕਰ ਹੈ ਮੇਰੇ ਮੌਲਾ ਮੈਂ ਤੇ ਕਦੀ ਆਪਣੇ ਹੁਸਨ ਤੇ ਮਾਨ ਹੀ ਨਹੀਂ ਕੀਤਾ ਤੂੰ ਆਪਣੇ ਹੁਸਨ ਤੇ ਮਾਨ ਨਾ ਕਰੇਗਾ ਚਿੱਟਾ ਰੰਗ ਕਰੇਗਾ ਉਹ ਮੈਂ ਕਿਹਾ ਤੇਰਾ ਕੀ ਨਾਂ ਨਬੀਨ ਆ जितेंद्र नहीं सी कहिंदी चकंदर लत ला छड़ गांड बज जानी किथे किथे झाड़ पैंदे तेरा अपने वालों सोहना बन के बैठा लगता लंगूर ने मैटर किया मैनू लंगूर कह दिया मैं तुहाडी छत ते चढ़ गया सा ਸਾਡੀ ਛੱਤ ਕੋਈ ਨੀ ਬੇਟਾ ਅਸੀਂ ਸਟੇਡੀਅਮ ਚ ਰਹਿੰਦੇ ਆ ਬਈ ਪੜਾ ਲੈ ਜੇ ਤੇ ਪੜਾਉ ਨੇ ਤੇ ਜਾਓ ਫਿਰ ਟਾਈਮ ਨਾ ਜਾਇਆ ਕਰੋ ਤੂੰ ਦੱਸ ਜੀ ਹਰਨ ਮਨਾਰ ਕਿੰਨੇ ਬਣਾਇਆ ਸੀ ਮੈਂ ਤੇ ਉੱਥੇ ਨਹੀਂ ਸੀ ਭਾਈ ਜੀ ਮੈਂ ਨਾ ਮੈਂ ਗਿਆ ਸੀ ਉੱਥੇ ਸਾਧੂ ਕੀ ਮੈਂ ਹਰਨ ਦੀ ਗੱਲ ਕਰ ਰਿਹਾ ਮੈਂ ਇਹ ਨਹੀਂ ਕਿਹਾ ਅੰਨੇ ਕੁੱਤੇ ਹਰਨਾ ਮਗਰ ਹਰਨ ਕਿੰਨੇ ਬਣਾਇਆ ਸੀ ਓਏ ਹਰਨ ਮਨਾਰ ਬਈ ਕਿਸੇ ਹਰਨ ਨੇ ਬਣਾਇਆ ਹੋਣਾ ਹੱਥ ਕੱਢ ਬੇਟਾ ਮੈਂ ਕੀ ਕਿਹਾ ਓਏ ਹੱਥ ਕੱਢ ਜੀ ਆਉਂ ਕੱਢ
ਇੱਥੇ ਮਾਰਨਾ ਦੂਸਰੀ ਵੀ ਆਓ ਜੀ ਉਧਰ ਵੀ ਮਾਰਨੀ ਇਹੋ ਜੇ ਸਟੂਡੈਂਟ ਨੂੰ ਹੱਥ ਤੇ ਨਹੀਂ ਮਾਰੀ ਤਾਂ ਮੂੰਹ ਤੇ ਠੁੱਡੇ ਮਾਰੀ ਓਏ ਪਾਟੇ ਗੇਂਦ ਦੇ ਮੂੰਹ ਵਾਲੇ ਆਰਾਮ ਨਾਲ ਬੈਠ ਜਾ ਕੰਮ ਕਰ ਜਾ ਲੈ ਲੈ ਫਿਰ ਓਏ ਇਹਨਾਂ ਦੇ ਵਿੱਚ ਹੀ ਬੈ ਗਈ ਆ ਕੇ ਮੈਂ ਅੱਗਾ ਚੁੱਕ ਕੇ ਮਾਰ ਨਹੀਂ ਮੈਂ ਤੇ ਨਾ ਕੰਦ ਸੁੱਤੀ ਮੈਂ ਤਾਂ ਦੱਸਾਂ ਲਾਂਤੀਆ ਜੇ ਆ ਉਹਨੂੰ ਕਹਿਣ ਦੇ ਆ ਉਹਦੀ ਲੜਾਈ ਚੱਬਾ ਚੁੱਕ ਕੇ ਮਾਰਨੀ ਜਦੋਂ ਮਾਂ ਨਾਲ ਲੜਨਾ ਉਦੋਂ ਵੀ ਕੋਈ ਇਹੋ ਜਿਹੀ ਗੱਲ ਓਏ ਤੂੰ ਦੱਸ ਓਏ ਬੇਟਾ ਸਵਾਲ ਦੱਸਣਾ ਹੈ ਕੈਚ ਨਹੀਂ ਫੜਨਾ ਇਹ ਦੱਸ ਜੰਗੇ ਪਲਾਸੀ ਕਦੋਂ ਹੋਈ ਸੀ ਜੰਗੇ ਪਲਾਸੀ ਜਨਾਬ ਭੋਲੇ ਦੁੱਧ ਹੀ ਵਾਲੀ ਦੁਕਾਨ ਤੇ ਸਵੇਰੇ ਮੈਂ ਜਾ ਕੇ ਸਾਰੀ ਬਣਾਈ ਚੁੱਕ ਕੇ ਕੁੰਡੇ ਤੇ ਖਾਧੀ ਜੰਗੇ ਪਲਾਸੀ ਖਾ ਤੁਸੀਂ ਵੀ ਤੇ ਸਾਡੇ ਚੰਬੜ ਤੋਂ ਪਹਿਲਾਂ ਦੇ ਸਵਾਲ ਪੁੱਛਣ ਦੇ ਹੁਣ ਦੀਆਂ ਗੱਲਾਂ ਪੁੱਛੋ ਮੈਨੂੰ ਪੁੱਛੋ ਕਿਆ ਕਿਵੇਂ ਹੋਇਆ ਸੀ ਦੱਸੋ ਕਿਵੇਂ ਹੋਇਆ ਤੁਹਾਡੀ ਗਲਤੀ ਹੈ ਅੱਬਾ ਜੀ ਇੱਕ ਗਲਤੀ ਕਰਦੇ ਹੋ ਉੱਤੋਂ ਵੇਖ ਦਿਓ ਇਹ ਗਲਤੀ ਨਹੀਂ ਅੱਬਾ ਜੀ ਇਹ ਹੱਥ ਧਰਮੀ ਹੈਗੀ ਹੈ ਯਾਰ ਤੇਰੇ ਉਸ ਮੁੰਡੇ ਦੀ ਸ਼ਕਲ ਮੇਰੇ ਤੇ ਪਤਾ ਨਹੀਂ ਕਿਉਂ ਉਹ ਸਰਸਰ ਅੱਬਾ ਜੀ ਆਉਂਦੇ ਜਾਂਦੇ ਨੇ ਦਿਨ ਨਾ ਓਏ ਓਏ ਹੱਥ ਕੱਢ ਬੇਟਾ ਮੈਨੂੰ ਗੁੱਸਾ ਚੜਿਆ ਮੈਨੂੰ ਇਸ ਵੇਲੇ ਜਜ਼ਬਾਤੀ ਨਾ ਤੁਸੀਂ ਮਾਸਟਰਸ ਵੀ ਪ੍ਰੋਫੈਸ਼ਨਲ ਸਟੂਡੈਂਟ ਤੁਹਾਡੇ ਵੀ ਮੈਂ ਪਤਾ ਲੱਗ ਗਿਆ ਤੁਹਾਨੂੰ ਦੱਸ ਕੇ ਬੋਲਿਆ ਕਰੋ ਕਦੀ ਕਦੀ ਇਹਨੂੰ ਸਮਝ ਯਾਦ ਨਹੀਂ ਆਇਆ ਤੂੰ ਦੱਸ ਓਏ ਮੈਂ ਤਾਂ 10 ਮਿੰਟ ਕਰ 10 ਹੋ ਗਏ ਸਵਾਲ ਦੱਸ ਸਵਾਲ ਬਿਮਾਰ ਹੋ ਨੀ ਜਾਏਗਾ ਬਿਮਾਰ ਹੀ ਬੇਟਾ ਅਸਲ ਬਿਮਾਰ ਉਹ ਹੁੰਦਾ ਹੈ ਜਿਹਦੇ ਕੋਲ ਤਾਲੀਮ ਨਾ ਹੋਵੇ ਮਿਹਰਬਾਨੀ ਜਦੋਂ ਜੰਮੇ ਮਸਰਾਂ ਦੀ ਦਾਲ ਹੀ ਪੱਕਣ ਰਹੀ ਹੈ ਹੋਰ ਬਹਿ ਕੇ ਆਪਾਂ ਜੀ ਕਦੀ ਕੁੱਕੜ ਵੀ ਪਕਾਓ ਇਹੋ ਹੀ ਖਾ ਪੁੱਤਰ ਦਾਲ ਕੁੱਕੜ ਦੀ ਦਾਲ ਖਾ ਕੇ ਵੱਡਾ ਹੁੰਦਾ ਆਪਣੀ ਨਾਕਾਮੀ ਕੀ ਵਜ੍ਹਾ ਦੂਸਰੋ ਕੋ ਸਮਝਣਾ ਇਹਦੀ ਕੀ ਮਿਸਾਲ ਲੋ ਅੱਬਾ ਜੀ ਤੇ ਬੜੀ ਆਸਾਨ ਜੀ ਗੱਲ ਹੈ ਜਿਸ ਤਰ੍ਹਾਂ ਆਉਣ ਵਾਲੀ ਹਕੂਮਤ ਜਾਣ ਵਾਲੀ ਹਕੂਮਤ ਨੂੰ ਗਲਤ ਕਹਿੰਦੀ ਹੈ ਤੇ ਆਪਣੀ ਤਮਾਮ ਤਰ ਗਲਤ ਜ਼ਿੰਮੇਦਾਰੀ ਵੀ ਜਾਣ ਵਾਲੀ ਹਕੂਮਤ ਤੇ ਪਾਉਂਦੀ ਹੈ ਏਡੀ ਮੁਸ਼ਕਲ ਮਿਸਾਲ ਕਿਉਂ ਦੇਣ ਦੀ ਹੈ ਸਿੱਧੀ ਮਿਸਾਲ ਹੈ ਬੇਟਾ ਪੁੱਤਰ ਮੇਰਾ ਵੀ ਹੈ ਮੈਂ ਤੇਰੀ ਮਾਂ ਨੂੰ ਕਹਿੰਦਾ ਨਹੀਂ ਤੇਰਾ ਹੀ ਤੇਰਾ ਹੀ ਆਹੋ ਜੀ ਇਹ ਤੇ ਕਰਕੇ ਮੁਕਰਨ ਵਾਲੀ ਗੱਲ ਹੈ ਉਹ ਲਗਾ ਉਹ ਦੋ ਉਹ ਮੈਂ ਦੁਨੀਆ ਤੇ ਆਉਂ ਫੇਸ ਕਰੋ ਦੁਨੀਆ ਨੂੰ ਕਰੋ ਫੇਸ ਹੁਣ ਬੜਾ ਲਾਂਤੀ ਹੈ ਮੈਂ ਇਹਨੂੰ ਮਾਰਾਂ ਜ਼ਰੂਰ ਹੈ ਪਰ ਮੈਨੂੰ ਸੁੱਤੇ ਪੈਰ ਨੂੰ ਟੱਕਰਾਂ ਮਾਰ ਦੇ ਬਹੁਤ ਬਦਤਮੀ ਬੱਚਾ ਸਿਰ ਤੇ ਚੌਂ ਰੱਖ ਕੇ ਬੈਠੇ ਰਹਿ ਲਿਓ ਓਏ ਕੁੜੀਏ ਜੀ ਅੱਬਾ ਜੀ ਤੂੰ ਦੱਸ ਇਸਲਾਮੀ ਮੁਮਲਿਕਤ ਕਿਹਨੂੰ ਕਹਿੰਦੇ ਕੋਣ ਪਤਾ ਦੱਸ ਜਿਹੜਾ ਅਮਰੀਕਾ ਕੋਲ ਅਮਦਾਦ ਮੰਗੇ ਪਤਾ ਆਪੇ ਨੂੰ ਵੀ ਕੋਈ ਨਹੀਂ
ਬੇਟਾ ਮੈਂ ਸ਼ਾਬਾਸ਼ ਨਹੀਂ ਦੇਣ ਡਿਆ, ਮੈਂ ਕੁਝ ਉਤਰ ਚੰਗੇ ਅੱਬਾ ਜੀ ਗਲਤ ਜਵਾਬ ਦਿੱਤਾ ਨੇ ਜੀ। ਉਹ ਜਿਹੜਾ ਤਰਸ ਹਕੂਮਤ ਇਸਲਾਮੀ ਹੋਵੇ। ਸ਼ਾਬਾਸ਼, ਇਹ ਕੁੜੀ ਬਹੁਤ ਤੇਜ਼ ਇਹ ਟ੍ਰੀਟ ਬ੍ਰੈਂਡ ਖਾਧੇ ਜਾਣੇ ਨੇ। ਓਏ ਜੀ ਅੱਬਾ ਇਹ ਦੱਸ ਬੇਟਾ ਪਾਕਿਸਤਾਨ ਵਿੱਚ ਕਿਉਂ ਹੱਥ ਮਾਰਨੀ ਕੋਈ ਚੀਜ਼ ਲੜ ਗਈ ਤੇ ਕੌਣ ਬੇਟਾ ਇਹ ਦੱਸ ਬੇਟਾ ਪਾਕਿਸਤਾਨ ਵਿੱਚ ਕਿਹੜਾ ਤਰਜ਼ੇ ਹਕੂਮਤ ਰਾਏ ਜੀ ਜਿਸ ਕੀ ਲਾਠੀ ਉਸ ਕੀ ਭੈਂਸ ਅਸ਼ਾਰਾ ਕਿਸੇ ਦਾ ਖੁੱਲਿਆ ਹੁੰਦਾ ਤੱਟਣ ਕੋਈ ਡਿਆ ਹੁੰਦਾ ਬੱਚਾ ਕਿਸੇ ਦਾ ਪਾਲ ਰੱਖੇ ਨਾਲ ਇਹ ਵੀ ਕਹਿ ਬਾਰੀ ਕਿਸੇ ਦੀ ਜੰਮ ਕੋਈ ਪਿਆ ਇਹ ਤੇ ਰਹਿ ਉਰੀ ਦੀ ਗੱਲ ਚੰਗੇ ਬਲਾਸੀਆਂ ਜੰਗੇ ਪਲਾਸੀ ਇਹ ਤਾਂ ਇਹਨਾਂ ਨਹੀਂ ਪਤਾ ਜੰਗੇ ਪਲਾਸੀ ਕਦੋਂ ਹੋਈ ਸੀ ਇਹਨੇ ਹੋਰ ਕੀ ਦੱਸੋ ਤੁਸੀਂ ਮੈਨੂੰ ਦੱਸੋ ਹਾਂ ਜੰਗੇ ਪਲਾਸੀ ਕਦੋਂ ਹੋਈ ਜੰਗੇ ਪਲਾਸੀ ਜਦੋਂ ਤੁਹਾਡਾ ਢੋਲ ਗਵਾਚਾ ਸੀ ਅੱਬਾ ਇਹ ਤੁਹਾਡਾ ਢੋਲ ਇਹਨੇ ਚੁੱਕਿਆ ਜੀ ਸ਼ੇਰ ਸ਼ਾਹ ਇਹ ਇਤਨਾ ਜ਼ਹੀਨ ਲੜਕਾ ਹੈ ਮੈਨੂੰ ਇਹਨੂੰ ਦੇਖ ਕੇ ਆਪਣੀਆਂ ਗਲਤੀਆਂ ਤੇ ਬਹੁਤ ਅਫਸੋਸ ਹੁੰਦਾ ਬੇਟਾ ਇਹ ਦੱਸ ਗਲੋਬ ਤੇ ਕਿੰਨੇ ਮਮਾਲਿਕ ਨੇ ਗਲੋਬ ਕੀ ਹੁੰਦਾ ਬਾਈ ਇਹ ਹੁੰਦਾ ਬੇਟਾ ਅੱਛਾ ਦੁਨੀਆ ਦਾ ਨਕਸ਼ਾ ਹਾਂ ਕਸ਼ਮੀਰ ਤੇ ਕਬਜ਼ਾ ਕਰ ਲਓ ਉਸਤਾਦ ਜੀ ਗਲੋਬ ਤੇ 210 ਮੁਲਕ ਨੇ ਸ਼ਾਬਾਸ਼ ਅੱਛਾ ਜੀ ਇੱਥੇ 210 ਮੁਲਕ ਨੇ ਹਾਂ ਭਾਜੀ ਇਹਦਾ ਮਤਲਬ ਸਾਰੀ ਦੁਨੀਆ ਤੁਸੀਂ ਜੰਮੀ ਨਹੀਂ ਹੈ ਜੋ ਛੁੱਟੀ ਚਲੋ ਛੁੱਟੀ ਛੁੱਟੀ ਅਬਾ ਨੇ ਛੁੱਟੀ ਦੁਨੀਆ ਖੁਸ਼ ਹੁੰਦੀ ਹੈ ਇੱਕ ਇੱਕ ਸਵਾਲ ਦੱਸ ਕੇ ਛੁੱਟੀ ਦਾ ਅੱਧੀ ਛੁੱਟੀ ਸਾਰੀ ਅੱਬੇ ਪੁੱਤਰ ਮਾਰੀ ਅੱਬਾ ਮੈਂ ਬੜਾ ਥੱਕਿਆ ਹੋਇਆ ਐਸਾ ਬਦਤਮੀਜ਼ ਮੁੰਡਾ ਦੱਸੋ ਨਾ ਦੱਸ ਕਹੀ ਬਾਤ ਹੈ ਜੀ ਮਜ਼ਾ ਆ ਗਿਆ ਮੈਂ ਇੱਥੇ ਹੱਸ ਹੱਸ ਕੇ ਗੱਲਾਂ ਦੁੱਖਣ ਲੱਗ ਪਈਆਂ ਜਿਹੜਾ ਸੋਟੀ ਵਾਲਾ ਜੋਕ ਸੀ ਤੇ ਲੱਡੂਆਂ ਵਾਲਾ ਜੋਕ ਸੀ ਮੈਨੂੰ ਬਹੁਤ ਘੈਂਟ ਲੱਗਿਆ ਤੇ ਮਜ਼ਾ ਆ ਗਿਆ ਯਾਰ ਮੈਂ ਤੇ ਗੱਲਾਂ ਦੁੱਖਣ ਲੱਗ ਪਈਆਂ ਹੱਸ ਹੱਸ ਕੇ ਤੇ ਉਮੀਦ ਹੈ ਤੁਹਾਨੂੰ ਵੀ ਸਾਰੀ ਵੀਡੀਓ ਵਧੀਆ ਲੱਗੀ ਹੋਏਗੀ ਮਜ਼ਾ ਆ ਗਿਆ ਯਾਰ ਤੇ ਤੁਸੀਂ ਦੱਸੋ ਤੁਹਾਨੂੰ ਕਿਹੜੇ ਜੋਕਸ ਵਧੀਆ ਲੱਗੇ ਕਿਹੜੀਆਂ ਜੁਗਤਾਂ ਵਧੀਆ ਲੱਗੀਆਂ ਇਹਨਾਂ ਦੀਆਂ ਬਾਕੀ ਮੈਨੂੰ ਆਲਰੇਡੀ ਪਤਾ ਸੀ ਯਾਰ ਕਿ ਇਹ ਵੀਡੀਓ ਘੈਂਟ ਹੋਣ ਵਾਲੀ ਹੈ ਕਿਉਂਕਿ ਸਾਰੇ ਕਾਮੇਡੀ ਸਟਾਰ ਹੈਗੇ ਸੀ ਵੀਡੀਓ ਵਿੱਚ ਸੋ ਪਲੀਜ਼ ਜ਼ਰੂਰ ਦੱਸੋ ਤੁਹਾਨੂੰ ਵੀਡੀਓ ਕਿੱਦਾਂ ਲੱਗੀ ਵੀਡੀਓ ਦਾ ਲਿੰਕ ਡਿਸਕ੍ਰਿਪਸ਼ਨ 'ਚ ਹੈ ਤੇ ਪਲੀਜ਼ ਚੈਨਲ ਸਬਸਕ੍ਰਾਈਬ ਕਰੋ ਬੈਲ ਆਈਕਨ ਨੂੰ ਵੀ ਦਬਾਓ ਆਪਾਂ ਇੱਦਾਂ ਦੀਆਂ ਘੈਂਟ ਘੈਂਟ ਵੀਡੀਓਜ਼ ਲੈ ਕੇ ਆਵਾਂਗੇ ਸੋ ਪਲੀਜ਼ ਯਾਰ ਬੈਲ ਆਈਕਨ ਦਬਾਓ ਤੇ ਵੀਡੀਓ ਨੂੰ ਜ਼ਰੂਰ ਲਾਈਕ ਕਰੋ ਤੇ ਕਮੈਂਟ ਵੀ ਫਿਰ ਕਰ ਹੀ ਦਿਓ ਯਾਰ ਤੁਹਾਨੂੰ ਕਿਹੜੇ ਜੁਗਤਾਂ ਵਧੀਆ ਲੱਗੀਆਂ ਤੇ ਮਿਲਦੇ ਹਾਂ ਫਿਰ ਅਗਲੀ ਵੀਡੀਓ 'ਚ ਬਾਏ ਬਾਏ।